ਮੇਰੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਸਲਾਮ ਹੋਵੇ, ਜਾਤਕਾਂ ਬਜ਼ੁਰਗਾਂ ਤੇ ਮਾਈਆਂ ਨੂੰ ਸਲਾਮ ਹੋਵੇ। ਅੱਜ ਦੀ ਗੱਲ ਦੇ ਨਾਲ ਨਾਸਰ ਜਮੀਲ ਹਾਜ਼ਰ ਖਿਦਮਤ ਹੈ, ਔਰ ਅੱਜ ਦੀ ਗੱਲ ਜਿਹੜੀ ਹੈ ਉਹ ਅਸੀਂ ਸਾਰੀ ਦੁਨੀਆ ਦੇ ਵਿੱਚ ਅੱਜ ਜਿਹੜਾ ਐਸ਼ ਵਿਡਨਸ ਡੇ ਜਾਂ ਰਾਖ ਦਾ ਬੁੱਧ ਜਾਂ ਜਿਹੜਾ ਰੋਜ਼ਿਆਂ ਦਾ ਅਯਾਮ ਜਿਹੜੇ ਲੈਂਟ ਸੀਜ਼ਨ ਹੈ ਉਹਨਾਂ ਦੇ ਆਗਾਜ਼ ਦਾ ਦਿਨ ਹੈ, ਔਰ ਅਸੀਂ ਪੂਰੀ ਦੁਨੀਆ 'ਚ ਰਹਿਣ ਵਾਲੇ ਮਸੀਹੀ ਜਿਹੜੇ ਰੋਜ਼ੇ ਦੇ ਵਿੱਚ ਨੇ ਜਾਂ ਇਸ ਰੋਜ਼ੇ ਦੇ ਲੈਂਟ ਸੀਜ਼ਨ ਨੂੰ ਆਪਣੇ ਆਪਣੇ ਅੰਦਾਜ਼ ਦੇ ਵਿੱਚ ਔਰ ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜਾ ਹੈ ਸੈਲੀਬ੍ਰੇਟ ਕਰ ਰਹੇ ਨੇ, ਉਹਨਾਂ ਨੂੰ ਸ਼ੁਰੂ ਕਰ ਰਹੇ ਨੇ। ਅਸੀਂ ਉਹਨਾਂ ਦੇ ਵਾਸਤੇ ਖੁਦਾਵੰਦ ਦੇ ਕੋਲੋਂ ਉਹਨਾਂ ਤਮਾਮ ਬਰਕਤਾਂ ਨੂੰ ਜ਼ਰੂਰ ਮੰਗ ਲੈਂਦੇ ਹਾਂ ਜਿਹੜੀਆਂ ਖੁਦਾ ਨੇ ਉਹਨਾਂ ਵਾਸਤੇ ਵੀ ਰੱਖੀਆਂ ਨੇ, ਔਰ ਉਹਨਾਂ ਬਰਕਤਾਂ ਨੂੰ ਵੀ ਮੰਗ ਲੈਂਦੇ ਹਾਂ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਹੈ। ਖਾਸ ਤੌਰ 'ਤੇ ਮੈਂ ਚਾਹਾਂਗਾ ਕਿ ਇਸ ਰਾਖ ਅਤੇ ਬੁੱਧ ਨੂੰ ਔਰ ਇਸ ਲੈਂਟ ਸੀਜ਼ਨ ਨੂੰ ਜਿਹੜਾ ਹੈ ਡੈਡੀਕੇਟ ਕੀਤਾ ਜਾਏ ਦੁਨੀਆ ਦੇ ਅਮਨ ਵਾਸਤੇ, ਔਰ ਖਾਸ ਤੌਰ 'ਤੇ ਰੂਸ ਔਰ ਯੂਕਰੇਨ ਵਰਗੇ ਮੁਲਕਾਂ ਵਾਸਤੇ, ਕਿਉਂਕਿ ਦੋਵੇਂ ਮੁਲਕਾਂ ਦੇ ਵਿੱਚ ਬਹੁਤ ਸਾਰੇ ਮਸੀਹੀ ਰਹਿੰਦੇ ਨੇ ਔਰ ਬਹੁਤ ਸਾਰੇ ਪੁਰਾਣੇ ਚਰਚਿਜ਼ ਨੇ ਔਰ ਬਹੁਤ ਸਾਰੀਆਂ ਪੁਰਾਣੀਆਂ ਕਲੀਸੀਆਵਾਂ ਨੇ ਲੈ, ਔਰ ਉੱਥੇ ਜਿਹੜੇ ਦੋਵਾਂ ਪਾਸੇ ਮਰਨ ਵਾਲੇ ਔਰ ਮਾਰਨ ਵਾਲੇ ਜਿਹੜੇ ਨੇ ਉਹ ਦੋਵੇਂ ਹੀ ਖੁਦਾਵੰਦ ਯਿਸੂ ਮਸੀਹ ਨੂੰ ਪਿਆਰ ਕਰਨ ਵਾਲੇ ਨੇ, ਔਰ ਬਹੁਤ ਸਾਰੇ ਐਸੇ ਵੀ ਨੇ ਜਿਹੜੇ ਖੁਦਾ 'ਤੇ ਇਮਾਨ ਨਹੀਂ ਰੱਖਦੇ, ਜਿਹੜੇ ਸੁਰਖੇ ਨੇ, ਜਿਹੜੇ ਕਮਿਊਨਿਸਟ ਨੇ, ਜਿਹੜੇ ਐਥੀਸਟ ਨੇ। ਅਸੀਂ ਉਹਨਾਂ ਵਾਸਤੇ ਵੀ ਇਹ ਦੁਆ ਕਰਦੇ ਹਾਂ ਕਿ ਖੁਦਾਵੰਦ ਉਹਨਾਂ ਦੇ ਉੱਤੇ ਰਹਿਮ ਕਰੇ, ਔਰ ਬਤੌਰੇ ਇਨਸਾਨ ਖੁਦਾ ਜਿਹੜਾ ਖੁਦਾ ਨੇ ਕਿਉਂਕਿ ਇਨਸਾਨ ਨੂੰ ਪੈਦਾ ਕੀਤਾ ਔਰ ਕਿਹਾ ਕਿ ਬਹੁਤ ਅੱਛਾ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬਹੁਤ ਅੱਛੇ ਨੇ ਉਹ ਬਹੁਤ ਅੱਛੇ ਤਰੀਕੇ ਨਾਲ ਇੱਕ ਦੂਜੇ ਦੇ ਨਾਲ ਰਹਿਣ ਔਰ ਅਮਨ ਔਰ ਸਲਾਮਤੀ ਦੇ ਨਾਲ ਰਹਿਣ। ਜਦੋਂ ਅਸੀਂ ਮਰਨ ਦੀ ਗੱਲ ਕਰਦੇ ਹਾਂ ਤਾਂ ਅਲਟੀਮੇਟਲੀ ਜਿਹੜਾ ਇੱਕ ਮਾਰਨ ਵਾਲਾ ਹੈ ਉਹ ਦੂਸਰੇ ਨੂੰ ਜਦੋਂ ਮਾਰ ਦਿੰਦਾ ਹੈ ਤਾਂ ਜਿਸ ਗਰੋਹ ਦਾ ਮਰਦਾ ਉਹ ਉਹਨਾਂ ਦਾ ਸ਼ਹੀਦ ਕਹਿਲਾਉਂਦਾ ਹੈ। ਜਦੋਂ ਰੂਸ ਵਾਲੇ ਜਿਹੜੇ ਨੇ ਯੂਕਰੇਨ ਦੇ ਚੰਦ ਲੋਕਾਂ ਨੂੰ ਮਾਰ ਦਿੰਦੇ ਨੇ ਅਤੇ ਉਹ ਉੱਧਰ ਵਾਲੇ ਸ਼ਹੀਦ ਹੁੰਦੇ ਨੇ, ਔਰ ਜਦੋਂ ਯੂਕਰੇਨ ਵਾਲੇ ਕੋਈ ਰੂਸੀ ਮਾਰ ਦੇਣਗੇ ਤਾਂ ਉਹ ਰੂਸੀਆਂ ਦਾ ਸ਼ਹੀਦ ਹੋਏਗਾ। ਇੱਕ ਪਾਸੇ ਦਾ ਹੀਰੋ ਜਿਹੜਾ ਦੂਸਰੇ ਪਾਸੇ ਦਾ ਵਿਲਨ ਹੋਏਗਾ, ਲੇਕਿਨ ਦਰਅਸਲ ਦੋਵੇਂ ਪਾਸੇ ਆਪਣੇ ਆਪਣੇ ਖਾਨਦਾਨਾਂ ਦੇ ਆਪਣੇ ਆਪਣੇ ਜਿਹੜੇ ਗਰੋਹ ਨੇ, ਆਪਣੇ ਆਪਣੇ ਮਜ਼ਹਬੀ ਜਿਹੜੇ ਕਮਿਊਨਿਟੀਜ਼ ਨੇ ਜਾਂ ਆਪਣੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਮੁਲਕੀ ਜਿਹੜੀਆਂ ਇੱਕ ਮਿਲਤਾਂ ਨੇ, ਜਿਹੜੀਆਂ ਕੌਮਾਂ ਨੇ, ਉਹਨਾਂ ਦੇ ਜਿਹੜੇ ਨੇ ਉਹ ਸਪੂਤ ਮਰ ਜਾਣਗੇ, ਉਹਨਾਂ ਦੀਆਂ ਕੀਮਤੀ ਜਾਨਾਂ ਜ਼ਾਇਆ ਹੋ ਜਾਣਗੀਆਂ, ਉਹਨਾਂ ਦੇ ਬੱਚੇ ਯਤੀਮ ਹੋ ਜਾਣਗੇ, ਉਹਨਾਂ ਦੀਆਂ ਜਿਹੜੀਆਂ ਖਾਤੀਨ ਨੇ ਬੇਵਾ ਹੋ ਜਾਣਗੀਆਂ, ਔਰ ਇਹਦੇ ਨਾਲ ਫਾਇਦਾ ਕਿਸੇ ਨੂੰ ਨਹੀਂ ਹੋਏਗਾ, ਸਭ ਨੂੰ ਨੁਕਸਾਨ ਹੀ ਹੋਏਗਾ, ਔਰ ਪੂਰੀ ਦੁਨੀਆ ਨੂੰ ਜਿਹੜਾ ਹੈ ਇੱਕ ਖੌਫ ਔਰ ਦਹਿਸ਼ਤ ਦੀ ਜਿਹੜੀ ਇੱਕ ਨਵੀਂ ਲਹਿਰ ਹੈ ਉਹਦਾ ਸਾਹਮਣਾ ਕਰਨਾ ਪਏਗਾ। ਜਦੋਂ ਖੌਫ ਔਰ ਦਹਿਸ਼ਤ ਦੀ ਇੱਕ ਲਹਿਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਖੌਫ ਔਰ ਦਹਿਸ਼ਤ ਦੀ ਇਸ ਲਹਿਰ ਦੇ ਨਾਲ ਨਾਲ ਅਸੀਂ ਇਸ ਗੱਲ ਨੂੰ ਯਾਦ ਰੱਖੀਏ ਕਿ ਸਾਡੇ ਮੁਲਕ ਪਾਕਿਸਤਾਨ ਦੇ ਵਿੱਚ ਵੀ ਇਸ ਵਕਤ ਦਹਿਸ਼ਤਗਰਦੀ ਦੀ ਔਰ ਬਾਕੀ ਮਾਮਲਾਤ ਦੀ ਇੱਕ ਦੂਸਰੀ ਲਹਿਰ ਸ਼ੁਰੂ ਹੋ ਚੁੱਕੀ ਹੈ, ਜਿਹਦੇ ਵਿੱਚ ਅਸੀਂ ਅੱਜ ਜਦੋਂ ਸ਼ਹਾਦਾ ਨੂੰ ਯਾਦ ਕਰਨੇ ਪਏ ਹਾਂ ਅਤੇ ਰਾਖ ਦੇ ਬੁੱਧ ਨੂੰ ਯਾਦ ਕਰਨੇ ਪਏ, ਜਦੋਂ ਆਪਣੇ ਆਪ ਨੂੰ ਖਾਲੀ ਕਰਨ ਦੀ ਗੱਲ ਕਰਦੇ ਹਾਂ ਤਾਂ ਅਸੀਂ ਯਾਦ ਰੱਖੀ ਕਿ ਸਾਡੇ ਸ਼ਹੀਦ ਜਿਹੜੇ ਨੇ ਇੱਥੇ ਵੀ ਮੌਜੂਦ ਨੇ, ਜਿਵੇਂ ਪਾਸਟਰ ਵਿਲੀਅਮ ਸਰਾਜ ਸਾਹਿਬ ਜਿਹੜੇ ਪਿਸ਼ਾਵਰ 'ਚ ਪਿਛਲੇ ਦਿਨ ਸ਼ਹੀਦ ਕਰ ਦਿੱਤੇ ਗਏ, ਔਰ ਉਹਦੇ ਇਲਾਵਾ ਜਿਹੜੇ ਬਾਕੀ ਸ਼ਹਾਦਾ ਵੀ ਨੇ। ਮੈਂ ਆਕਾਸ਼ ਬਸ਼ੀਰ ਸ਼ਹੀਦ ਨੂੰ ਵੀ ਯਾਦ ਕਰਾਂਗਾ, ਮੈਂ ਇਕਬਾਲ ਮਸੀਹ ਜਿਹੜਾ ਸਾਡਾ ਇੱਕ ਬੱਚਾ ਸੀ ਇੱਥੇ ਕਾਲੀਨਾ ਵਾਲਾ, ਔਰ ਉਹਨੇ ਬੱਚਿਆਂ ਦੇ ਵਾਸਤੇ ਬੜੇ ਸਾਰੇ ਕੰਮ ਕੀਤਾ, ਅਸੀਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨਾ। ਲੇਕਿਨ ਪਾਕਿਸਤਾਨ ਦੇ ਵਿੱਚ ਇੱਕ ਵੱਡੇ ਸ਼ਹੀਦ ਦੀ ਅੱਜ ਸ਼ਹਾਦਤ ਦੀ ਯਾਦਗਾਰ ਹੈ, ਔਰ ਅੱਜ ਉਹਦੀ ਸ਼ਹਾਦਤ ਦਾ ਦਿਨ ਹੈ, ਅੱਜ ਉਹਦਾ ਯੋਮੇ ਸ਼ਹਾਦਤ ਹੈ, ਔਰ ਉਸ ਪਾਕਿਸਤਾਨ ਦੇ ਵੱਡੇ ਸਪੂਤ ਦਾ, ਪਾਕਿਸਤਾਨ ਦੇ ਵੱਡੇ ਸ਼ਹੀਦ ਦਾ ਨਾਂ ਹੈ ਸ਼ਹਿਬਾਜ਼ ਭੱਟੀ। ਸ਼ਹਿਬਾਜ਼ ਭੱਟੀ ਜਿਹੜਾ ਹੈ ਨੇ ਅਸੀਂ ਉਹਨਾਂ ਨੂੰ ਅੱਜ ਯਾਦ ਕਰ ਰਹੇ ਹਾਂ, ਜਾਂ ਅੱਜ 2 ਮਾਰਚ ਜਦੋਂ ਕੁਦਰਤੀ ਤੌਰ 'ਤੇ ਰਾਖ ਦਾ ਬੁੱਧ ਵੀ ਹੈ, ਆਪਣੇ ਆਪ ਨੂੰ ਤੋੜਨ ਦਾ ਔਰ ਆਪਣੇ ਆਪ ਨੂੰ ਕੁਰਬਾਨ ਕਰਨ ਦਾ ਔਰ ਆਪਣੇ ਆਪ ਨੂੰ ਕਿਸੇ ਦੂਸਰੇ ਵਾਸਤੇ ਦੇ ਦੇਣ ਦਾ ਦਿਨ ਹੈ, ਅਤੇ ਸਾਡੇ ਅੱਗੇ ਇੱਕ ਬਹੁਤ ਗ੍ਰੇਟ ਮਿਸਾਲ ਹੈ ਸ਼ਹਿਬਾਜ਼ ਭੱਟੀ। ਸ਼ਹਿਬਾਜ਼ ਭੱਟੀ ਸਾਹਿਬ 9 ਸਤੰਬਰ 1968 ਨੂੰ ਪੈਦਾ ਹੋਏ ਔਰ 2 ਮਾਰਚ 2011 ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਸ਼ਹਾਦਤ ਜਿਹੜੀ ਹੈ ਅਸੀਂ ਸੁਣਦੇ ਔਰ ਪੜ੍ਹਦੇ ਹਾਂ ਕਿ ਜੀ ਦੀ ਬਲੱਡ ਆਫ ਦੀ ਮਾਰਟਰਸ ਇਜ਼ ਦਾ ਸੀਡ ਆਫ ਦੀ ਚਰਚ, ਯਾਨੀ ਸ਼ਹੀਦਾਂ ਦਾ ਖੂਨ ਜਿਹੜਾ ਹੈ ਉਹ ਕਲੀਸੀਆ ਦਾ ਬੀ ਹੈ, ਪਰ ਜਿਹੜਾ ਕਲੀਸੀਆ ਦੇ ਇਸ ਬੀ ਦੀ ਜਿਹੜੀ ਕੀਮਤ ਹੈ ਉਹ ਹਰ ਰੋਜ਼ ਮੁਖਤਲਿਫ ਜਗ੍ਹਾ 'ਤੇ 2000 ਸਾਲ ਤੋਂ ਸ਼ਹੀਦ ਜਿਹੜੇ ਨੇ ਮੁਕੱਦਸ ਸਟੀਫਨਸ ਤੋਂ ਲੈ ਕੇ, ਬਲਕਿ ਮੈਂ ਤਾਂ ਕਹਾਂਗਾ ਕਿ ਯਿਸੂ ਮਸੀਹ ਤੋਂ ਲੈ ਕੇ ਅੱਜ ਤੱਕ ਜਿਹੜੇ ਨੇ ਉਹ ਆਪਣੇ ਈਮਾਨ ਦੀ ਕੀਮਤ ਜਿਹੜੀ ਹੈ ਉਹ ਆਪਣੇ ਖੂਨ ਦੀ ਸ਼ਕਲ 'ਚ ਦਿੰਦੇ ਨੇ। ਅਸੀਂ ਇਸ ਗੱਲ ਨੂੰ ਯਾਦ ਕਰਦੇ ਹੋਇਆਂ ਅੱਜ ਸ਼ਹਿਬਾਜ਼ ਭੱਟੀ ਨੂੰ ਸੁਰਖ ਸਲਾਮ ਪੇਸ਼ ਕਰਦੇ ਹਾਂ, ਔਰ ਉਹਨਾਂ ਦੇ ਖਾਨਦਾਨ ਨੂੰ, ਉਹਨਾਂ ਦੇ ਸਾਥੀਆਂ ਨੂੰ ਔਰ ਉਹਨਾਂ ਦੇ ਨਾਲ ਜਿੱਦੋ ਜਹਿਦ ਕਰਨ ਵਾਲਿਆਂ ਨੂੰ ਵੀ ਸਲਾਮ ਪੇਸ਼ ਕਰਦੇ ਹਾਂ। ਅਸੀਂ ਸ਼ਹਿਬਾਜ਼ ਭੱਟੀ ਸਾਹਿਬ ਦੇ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਜਸਟ 42 ਸਾਲ ਦੀ ਉਮਰ ਦੇ ਵਿੱਚ ਜਿਹੜੀ ਹੈ ਉਹ ਸ਼ਹਾਦਤ ਪਾਈ, ਔਰ ਉਹ ਕੋਈ ਉਹਨਾਂ ਦਾ ਜ਼ਾਤੀ ਮਸਲਾ ਨਹੀਂ ਸੀ ਐਸਾ ਕਿ ਜਿਹਦੀ ਵਜ੍ਹਾ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ। ਇਸ ਸ਼ਹਾਦਤ ਦੀ ਜਿਹੜੀ ਵਜ੍ਹਾ ਹੈ ਉਹ ਕੋਈ ਉਹਨਾਂ ਦੀ ਕੋਈ ਜ਼ਾਤੀ ਮਫਾਦ ਜਾਂ ਕੋਈ ਜ਼ਾਤੀ ਵਜ੍ਹਾ ਨਹੀਂ ਸੀ, ਬਲਕਿ ਉਹਨਾਂ ਨੂੰ ਸ਼ਹੀਦ ਕੀਤਾ ਤਹਿਰੀਕੇ ਤਾਲਿਬਾਨ ਪਾਕਿਸਤਾਨ ਨੇ, TTP ਨੇ, ਔਰ ਉਹਨਾਂ ਨੇ ਉਹਦੀ ਜਿਹੜੀ ਹੈ ਉਹ
ਜਦੋਂ ਜ਼ਿੰਮੇਵਾਰੀ ਵੀ ਲਈ ਤਾਂ ਬਾਅਦ 'ਚ ਇਨਵੈਸਟੀਗੇਸ਼ਨ ਦੇ ਥਰੂ ਕੁਛ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਜਿਹੜੀਆਂ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹ ਰਹੇ ਹਾਂ। ਔਰ ਉਹ ਚੀਜ਼ਾਂ ਉਹ ਗੱਲਾਂ ਇਹ ਨੇ ਕਿ ਸ਼ਹਿਬਾਜ਼ ਪੱਟੀ ਨੇ ਆਵਾਜ਼ ਉਠਾਈ ਅਕਲੀਤਾਂ ਦੇ ਹਕੂਕ ਲਈ, ਸ਼ਹਿਬਾਜ਼ ਪੱਟੀ ਨੇ ਆਵਾਜ਼ ਉਠਾਈ ਉਹ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੇ ਆਸੀਆ ਮਸੀਹ ਵਾਸਤੇ ਆਵਾਜ਼ ਉਠਾਈ ਸੀ, ਯਾਨੀ ਕਿ ਸਲਮਾਨ ਤਾਸੀਰ ਵਾਸਤੇ। ਸ਼ਹਿਬਾਜ਼ ਪੱਟੀ ਨੇ ਆਵਾਜ਼ ਉਠਾਈ ਉਹਨਾਂ ਤਮਾਮ ਲੋਕਾਂ ਵਾਸਤੇ ਜਿਹੜੇ ਪਿੱਸੇ ਹੋਏ ਨੇ, ਉਹਨਾਂ ਨੇ ਆਵਾਜ਼ ਉਠਾਈ ਉਹਨਾਂ ਤਮਾਮ ਲੋਕਾਂ ਵਾਸਤੇ ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਨੇ ਆਵਾਜ਼ ਉਠਾਈ ਉਹਨਾਂ ਤਮਾਮ ਲੋਕਾਂ ਵਾਸਤੇ ਜਿਹੜੇ ਮਾਈਨੋਰਟੀਜ਼ ਕਹਿਲਾਉਂਦੇ ਨੇ, ਕਿਉਂਕਿ ਉਹਨਾਂ ਦੀ ਆਪਣੀ ਜਮਾਤ ਦਾ ਨਾਮ ਵੀ ਆਲ ਪਾਕਿਸਤਾਨ ਮਾਈਨੋਰਟੀਜ਼ ਅਲਾਇੰਸ ਸੀ। ਔਰ ਉਹਨਾਂ ਦੇ ਇਸ ਅਲਾਇੰਸ ਦੇ ਵਿੱਚ ਬਹੁਤ ਸਾਰੀਆਂ ਮਾਈਨੋਰਟੀਜ਼ ਦੀਆਂ ਜਮਾਤਾਂ ਜਿਹੜੀਆਂ ਸਨ ਸ਼ਾਮਿਲ ਸਨ, ਉਹਨਾਂ ਦੇ ਨਾਲ ਬਹੁਤ ਸਾਰੇ ਲੋਕ ਸ਼ਾਮਿਲ ਸਨ, ਲੇਕਿਨ ਉਹਨਾਂ ਦੀ ਸ਼ਹਾਦਤ ਦੀ ਵਜ੍ਹਾ ਸਿਰਫ ਇਹ ਸੀ ਕਿ ਉਹਨਾਂ ਨੂੰ ਆਪਣੀ ਆਵਾਜ਼ ਉਠਾਉਣ ਦੀ ਜਿਹੜੀ ਹੈ ਉਹ ਕੀਮਤ ਅਦਾ ਕਰਨੀ ਪਈ, ਉਹਨਾਂ ਨੂੰ ਆਪਣੇ ਈਮਾਨ ਦੀ ਕੀਮਤ ਅਦਾ ਕਰਨਾ ਪਈ। ਗੱਲ ਇਹ ਹੈ, ਇੱਕ ਬੜਾ ਅਸੀਂ ਨਾਰਾ ਸੁਣਦੇ ਹਾਂ ਕਿ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਲੇਕਿਨ ਅਸੀਂ ਇਹ ਨਹੀਂ ਚਾਹੁੰਦੇ ਕਿ ਸ਼ਹਾਦਤ ਦੇ ਨਾਂ ਦੇ ਉੱਤੇ ਦਹਿਸ਼ਤਗਰਦ ਜਿਹੜੇ ਨੇ ਉਹ ਥਾਂ ਥਾਂ ਲੋਕਾਂ ਨੂੰ ਮਾਰਦੇ ਫਿਰਨ, ਔਰ ਅਸੀਂ ਸ਼ਹੀਦ ਜਿਹੜਾ ਹੈ ਉਹ ਕਹਿ ਕੇ ਅਤੇ ਸਾਨੂੰ ਆਸਰਾ ਦਿੱਤਾ ਜਾਵੇ, ਜਾਂ ਕੋਈ ਜਿਹੜੇ ਮੌਲਾਨਾ ਸਾਹਿਬ ਨੇ ਉਹ ਕਿਸੇ ਚਰਚ ਦੇ ਵਿੱਚ ਜਿਹੜਾ ਹੈ ਉਹ ਜਾ ਕੇ ਕੋਈ ਪ੍ਰੈਸ ਕਾਨਫਰੰਸ ਕਰ ਦੇਣ, ਜਾਂ ਕਿਸੇ ਚਰਚ ਦੇ ਵਿੱਚ ਕੋਈ ਜਾ ਕੇ ਨਮਾਜ਼ ਪੜ੍ਹ ਦੇਣ, ਔਰ ਕੋਈ ਸੋਲੀਡੈਰਿਟੀ ਜਿਹੜੀ ਸ਼ੋ ਕਰਕੇ ਅਤੇ ਉਹ ਵਾਪਸ ਤਸ਼ਰੀਫ ਲੈ ਆਉਣ, ਇਹ ਕਾਫੀ ਨਹੀਂ ਹੈ। ਸਾਨੂੰ ਤਾਂ ਫਜ਼ ਵੀ ਚਾਹੀਦਾ ਹੈ। ਅੱਜ ਜਦੋਂ ਅਸੀਂ ਸ਼ਹਿਬਾਜ਼ ਪੱਟੀ ਨੂੰ ਯਾਦ ਕਰ ਰਹੇ ਹਾਂ, ਸ਼ਹਿਬਾਜ਼ ਪੱਟੀ ਨੇ ਮਾਈਨੋਰਟੀਜ਼ ਨੂੰ ਤਹਫ਼ਜ਼ ਦੇਣ ਵਾਸਤੇ, ਮਾਈਨੋਰਟੀਜ਼ ਦੀ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ 5% ਗਵਰਨਮੈਂਟ ਜੋਬ ਦਾ ਜਿਹੜਾ ਕੋਟਾ ਹੈ ਉਹ ਮੁਕਰਰ ਕਰਾਇਆ। ਉਹਨਾਂ ਨੇ ਖਵਾਤੀਨ ਦੀ ਜਿਹੜੀ ਇੰਪਾਵਮੈਂਟ ਹੈ ਉਹਦੇ 'ਤੇ ਕੰਮ ਕੀਤਾ। ਉਹਨਾਂ ਨੇ ਕ੍ਰਿਸਚਨ ਬੱਚਿਆਂ ਦੀ ਇੰਪਾਵਮੈਂਟ 'ਤੇ ਕੰਮ ਕੀਤਾ। ਅੱਜ ਕਿੰਨੇ ਨੇ ਸਾਡੇ ਜਿਹੜੇ ਸਿਲੈਕਟਡ ਨੇ MNA MPs ਜਿਹੜੇ ਸ਼ਹੀਦ ਨਹੀਂ ਬਲਕਿ ਮੈਂ ਤਾਂ ਕਹਾਂਗਾ ਗਾਜ਼ੀ ਨੇ, ਖੁਦਾ ਉਹਨਾਂ ਨੂੰ ਲੰਬੀਆਂ ਜ਼ਿੰਦਗੀਆਂ ਦੇਵੇ, ਅਤੇ ਉਹ ਕੀ ਕਰ ਰਹੇ ਨੇ ਜ਼ਰਾ ਆਪਣਾ ਸਕੋਰ ਵੇਖਣ। ਉਹ ਜਸਟ 42 ਸਾਲ ਦਾ ਇੱਕ ਜਵਾਨ ਆਦਮੀ ਸੀ, ਉਹਨੇ ਇੰਨਾ ਕੰਮ ਕਰ ਦਿੱਤਾ। ਤੁਸੀਂ ਕੀ ਕਰਦੇ ਪਏ ਹੋ? 5% ਕੋਟੇ ਦਾ ਕੀ ਫਾਇਦਾ ਹੋਇਆ? ਇਹਦੀ ਇੱਕ ਮਿਸਾਲ ਹਾਲ ਹੀ ਦੇ ਵਿੱਚ ਬਲੋਚਿਸਤਾਨ ਦੀ ਪਹਿਲੀ ਅਸਿਸਟੈਂਟ ਕਮਿਸ਼ਨਰ ਬਣਨ ਵਾਲੀ ਕੁੜੀ ਮਾਰੀਆ ਸ਼ਮਾਉਨ ਹੈ, ਉਹ ਕੀ ਕਹਿੰਦੇ ਨੇ ਇਹ ਸੁਣੋ। ਅਤੇ ਜਿਹੜਾ ਸ਼ਹਿਬਾਜ਼ ਭੱਟੀ ਸਾਹਿਬ ਦਾ ਸ਼ੁਕਰ ਅਦਾ ਕਰਨਾ ਚਾਹਾਂਗੇ ਜਿਨ੍ਹਾਂ ਨੇ 5% ਕੋਟਾ ਜਿਹੜਾ ਸੀ ਮਨਜ਼ੂਰ ਕਰਵਾਇਆ ਸੀ। ਅਤੇ ਅੱਜ ਇਹ ਹੈ ਕਿ ਅਸੀਂ ਅਗਰ ਪੂਰੇ ਤੌਰ 'ਤੇ ਮੁਕਾਬਲਾ ਨਹੀਂ ਕਰ ਸਕਦੇ ਜੋਬਸ ਲਈ, ਅਤੇ ਜਿਹੜਾ ਕੋਟਾ ਸਾਨੂੰ ਮਿਲਿਆ ਹੈ ਉਹਦੇ ਉੱਤੇ ਅਸੀਂ ਜ਼ਰੂਰ ਆਪਣੀਆਂ ਜੋਬਸ ਹਾਸਿਲ ਕਰ ਸਕਦੇ ਹਾਂ, ਅਤੇ ਕੋਈ ਇਹੋ ਜਿਹੀਆਂ ਸੀਟਾਂ ਜਾਂ ਅਹੁਦੇ ਹਾਸਿਲ ਕਰ ਸਕਦੇ ਹਾਂ ਜਿਹੜੇ ਸਾਨੂੰ ਮਿਲੇ ਨੇ। ਅਤੇ ਮੈਂ ਵੀ ਇਹੀ ਕਹਿਣਾ ਚਾਹਾਂਗੀ ਕਿ ਮੈਂ ਵੀ ਅਕਲੀਤੀ ਕੋਟੇ 'ਤੇ ਜਿਹੜੀ ਹੈ ਨਾ ਸੀਟ ਲਈ ਹੈ, ਅਤੇ ਇਹ ਵੀ ਕੋਈ ਬਹਾਨਾ ਨਹੀਂ ਹੈ ਕਿ ਅਸੀਂ ਹਾਸਿਲ ਨਹੀਂ ਕਰ ਸਕਦੇ। ਜਿਹੜਾ ਕੋਟਾ ਮਿਲਿਆ ਹੈ ਉਹ ਵੀ ਅਕਸਰ ਖਾਲੀ ਚਲਾ ਜਾਂਦਾ ਹੈ, ਅਤੇ ਕਮ ਅਜ਼ ਕਮ ਮਿਹਨਤ ਕਰਕੇ ਅਸੀਂ ਉਹਨਾਂ ਸੀਟਾਂ ਨੂੰ ਤਾਂ ਲੈ ਸਕਦੇ ਹਾਂ ਜਿਹੜੇ ਸਾਨੂੰ ਕੋਟੇ ਦੀਆਂ ਮਿਲੀਆਂ ਨੇ, ਤਾਂ ਕਿ ਅਸੀਂ ਉਹਨਾਂ ਨੂੰ ਫਿਲ ਕਰੀਏ। ਕਦੀ ਕਦੀ ਤਾਂ ਉਹ ਵੀ ਖਾਲੀ ਚਲੀਆਂ ਜਾਂਦੀਆਂ ਨੇ, ਅਤੇ ਜ਼ਰੂਰ ਮਿਹਨਤ ਕਰਕੇ ਜਿਹੜਾ ਨਾ ਅਸੀਂ ਉਹਨੂੰ ਹਾਸਿਲ ਕਰ ਸਕਦੇ ਹਾਂ। ਅਤੇ ਜਿੰਨੇ ਰਿਸੋਰਸਿਸ ਵਸਾਇਲ ਸਾਨੂੰ ਮਿਲੇ ਨੇ ਉਹਨੂੰ ਇਸਤੇਮਾਲ ਕਰਕੇ ਵੀ ਅਸੀਂ ਬਹੁਤ ਕੁਛ ਕਰ ਸਕਦੇ ਹਾਂ। ਤੁਸੀਂ ਮਾਰੀਆ ਸ਼ਮਾਉਨ ਦੀ ਗੱਲਬਾਤ ਸੁਣੀ, ਹੁਣ ਤੁਸੀਂ ਮੁਖਤਲਿਫ ਜਿਹੜੇ ਲੋਕ ਨੇ ਉਹਨਾਂ ਦੀ ਮੈਂ ਤੁਹਾਡੇ ਨਾਲ ਗੁਫ਼ਤਗੂ ਜਿਹੜੀ ਹੈ ਸ਼ੇਅਰ ਕਰਨਾ ਚਾਹੁੰਦਾ ਕਿ ਲੋਕ ਉਹਨਾਂ ਦੀ ਸ਼ਹਾਦਤ ਦੇ ਬਾਅਦ ਉਹਨਾਂ ਦੇ ਬਾਰੇ ਕੀ ਸੋਚਦੇ ਨੇ। ਉਹਨਾਂ ਦੇ ਭਾਈ ਜਿਹੜੇ ਕਿ ਅੱਜ ਕੱਲ੍ਹ ਕੈਨੇਡਾ 'ਚ ਹੁੰਦੇ ਨੇ, ਉਹਨਾਂ ਨੇ ਸਾਡੇ ਨਾਲ ਜੁੜੇ ਔਰ ਉਹਨਾਂ ਨੇ ਸਾਡੇ ਨਾਲ ਖਿਆਲਤ ਦਾ ਇਜ਼ਹਾਰ ਕੀਤਾ। ਪੀਟਰ ਪੱਟੀ ਸਾਹਿਬ, ਮੇਰੀ ਤਰਫੋਂ ਔਰ ਮੇਰੀ ਫੈਮਿਲੀ ਵੱਲੋਂ ਔਰ ਕੈਨੇਡਾ 'ਚ ਰਹਿੰਦੇ ਹੋਏ ਤਮਾਮ ਪਾਕਿਸਤਾਨੀ ਕਮਿਊਨਿਟੀ ਵੱਲੋਂ ਪਾਕਿਸਤਾਨ ਦੇ ਵਿੱਚ ਤਮਾਮ ਉਹਨਾਂ ਭੈਣ ਭਾਈਆਂ ਨੂੰ, ਉਹਨਾਂ ਹਮਖਿਆਲ ਲੋਕਾਂ ਨੂੰ ਜਿਹੜਾ ਪਾਕਿਸਤਾਨ ਲਈ ਇੱਕ ਬਿਹਤਰ ਮੁਸਤਕਬਲ ਸੋਚਣਾ ਚਾਹੁੰਦੇ ਨੇ, ਪਾਕਿਸਤਾਨ ਲਈ ਇੱਕ ਤਰੱਕੀ ਦਾ ਰਸਤਾ ਵੇਖਣਾ ਚਾਹੁੰਦੇ ਨੇ, ਪਾਕਿਸਤਾਨ ਨੂੰ ਇੱਕ ਰੋਸ਼ਨ ਖਿਆਲ ਮੁਲਕ ਬਣਾਉਣਾ ਚਾਹੁੰਦੇ ਨੇ, ਉਹਨਾਂ ਨੂੰ ਸਲਾਮ ਪਹੁੰਚੇ। ਅੱਜ ਦਾ ਦਿਨ ਸਾਡੇ ਸਾਰਿਆਂ ਲਈ ਇਸ ਲਈ ਬਹੁਤ ਅਹਿਮ ਹੈ ਕਿਉਂਕਿ ਅੱਜ ਦੇ ਦਿਨ ਸਾਡੇ ਲੀਡਰ ਕਾਇਦੇ ਤਾਰੀਖ ਸ਼ਹਿਬਾਜ਼ ਪੱਟੀ ਨੇ ਆਪਣੀ ਜਾਨ ਦਾ ਨਜ਼ਰਾਨਾ ਦੇ ਕੇ ਇੱਕ ਤਾਰੀਖ ਰਕਮ ਕਰ ਦਿੱਤੀ ਕਿ ਉਹ ਪਾਕਿਸਤਾਨ ਦੇ ਕਿੰਨੇ ਵਫ਼ਾਦਾਰ ਨੇ, ਔਰ ਪਾਕਿਸਤਾਨ ਦੇ ਵਿੱਚ ਜਿਹੜੇ ਲੋਕ ਜ਼ੁਲਮ ਸਿਤਮ ਦਾ ਸ਼ਿਕਾਰ ਹੋ ਰਹੇ ਨੇ, ਜਿਹੜੇ ਲੋਕ ਤਫ਼ਰਕਿਆਂ ਦਾ ਪ੍ਰੋਸੀਕਿਊਸ਼ਨ ਦਾ ਜਾਂ ਕਿਸੇ ਤਰੀਕੇ ਨਾਲ ਪਿਸ ਰਹੇ ਨੇ, ਉਹ ਉਹਨਾਂ ਦੀ ਆਵਾਜ਼ ਨੇ, ਔਰ ਉਹਨਾਂ ਦੀ ਆਵਾਜ਼ ਨੂੰ ਉੱਚਾ ਕਰਦਿਆਂ ਹੋਇਆਂ, ਉਹਨਾਂ ਦੀ ਆਵਾਜ਼ ਨੂੰ ਪਾਰਲੀਮੈਂਟ 'ਚ ਔਰ ਦੁਨੀਆਂ ਦੇ ਕੋਨੇ ਕੋਨੇ 'ਤੇ ਪਹੁੰਚਾਉਂਦਿਆਂ ਹੋਇਆਂ ਉਹਨਾਂ ਨੇ ਇਹ ਅਹਿਦ ਕੀਤਾ ਕਿ ਉਹ ਕੁਛ ਵੀ ਹੋਏ, ਭਾਵੇਂ ਮੇਰੀ ਜਾਨ ਦਾ ਖੂਨ ਦਾ ਇੱਕ ਕਤਰਾ ਵੀ ਮੇਰੇ ਜਾਨ 'ਚ ਹੋਏ, ਮੈਂ ਇਸ ਮਿਸ਼ਨ ਨੂੰ ਜਾਰੀ ਰੱਖਾਂਗਾ ਔਰ ਉਨੀ ਦੇਰ ਤੱਕ ਪਿੱਛੇ ਨਹੀਂ ਹਟਾਂਗਾ। ਔਰ ਉਹਨਾਂ ਨੇ ਖੁਦਾਵੰਦ ਯਿਸੂ ਮਸੀਹ ਦੇ ਰਸਤੇ 'ਤੇ ਚੱਲਦੇ ਹੋਏ ਇਸ ਚੀਜ਼ ਨੂੰ ਪੂਰਾ ਕੀਤਾ ਔਰ ਆਪਣੀ ਜਾਨ ਦਾ ਨਜ਼ਰਾਨਾ ਦੇ ਕੇ ਇੱਕ ਰਕਮ ਪੇਸ਼ ਕੀਤੀ। ਆਓ ਮੇਰੀ
ਅੱਜ ਦੇ ਦਿਨ ਇੱਕ ਦਰਖਾਸਤ ਹੈ ਕਿ ਉਹ ਮਿਲ ਕੇ ਬਗੈਰ ਕਿਸੇ ਰੰਗ ਨਸਲ ਮਜ਼ਹਬ ਤੋਂ ਉਹਨਾਂ ਦੇ ਉਸ ਮਿਸ਼ਨ ਨੂੰ ਜਾਰੀ ਰੱਖੀਏ ਤਾਂ ਕਿ ਉਹਨਾਂ ਦੀ ਉਸ ਕੁਰਬਾਨੀ ਨੂੰ ਰਾਇਗਾ ਨਾ ਜਾਣ ਦੇਈਏ ਔਰ ਪਾਕਿਸਤਾਨ ਇੱਕ ਰੋਸ਼ਨ ਖਿਆਲ ਔਰ ਇੱਕ ਬਿਹਤਰ ਪਾਕਿਸਤਾਨ ਬਣਾ ਸਕੀਏ ਤਾਂ ਕਿ ਦੁਨੀਆਂ ਦੇ ਸਟੇਜ 'ਤੇ ਅਸੀਂ ਇਹ ਦੱਸ ਸਕੀਏ ਕਿ ਪਾਕਿਸਤਾਨ ਦੇ ਵਿੱਚ ਰਹਿਣ ਵਾਲਾ ਹਰ ਸ਼ਹਿਰੀ ਜੋ ਧਰਮ ਥੱਲੇ ਕਿਸੇ ਵੀ ਰੰਗ ਨਸਲ ਮਜ਼ਹਬ ਨਾਲ ਹੈ ਉਹਨੂੰ ਬਰਾਬਰ ਦੇ ਹਕੂਕ ਹਾਸਲ ਨੇ ਔਰ ਬਗੈਰ ਕਿਸੇ ਖੌਫ ਖਤਰੇ ਤੋਂ ਆਪਣੀ ਇਬਾਦਤਗਾਹ ਜਾ ਸਕਦਾ ਹੈ ਔਰ ਆਪਣੇ ਹਕੂਕ ਹਾਸਲ ਕਰ ਸਕਦਾ ਹੈ ਔਰ ਉਹਨੂੰ ਕੋਈ ਵੀ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਔਰ ਜਿੰਨੀ ਦੇਰ ਤੱਕ ਇਹ ਚੀਜ਼ਾਂ ਨਹੀਂ ਹੋ ਜਾਂਦੀਆਂ ਆਪਣੇ ਇਸ ਮਿਸ਼ਨ ਨੂੰ ਜਾਰੀ ਰੱਖੀ ਗੋਡ ਬਲੈਸ ਯੂ ਆਲ ਔਰ ਬਾਕੀ ਜਿੰਨੇ ਵੀ ਦੋਸਤ ਨੇ ਮੁਖਤਲਿਫ ਸ਼ੋਬਾ ਜ਼ਿੰਦਗੀ ਤੋਂ ਨੇ ਸਹਾਫੀ ਨੇ ਸਿਆਸਤਦਾਨ ਨੇ ਔਰ ਤਮਾਮ ਸ਼ੋਬਾ ਜ਼ਿੰਦਗੀ ਦੇ ਜਿਹੜੇ ਨੇ ਸਮਾਜੀ ਵਰਕਰਸ ਨੇ ਉਹਨਾਂ ਨੇ ਆਪਣੇ ਆਪਣੇ ਖਿਆਲਾਤ ਦਾ ਇਜ਼ਹਾਰ ਕੀਤਾ ਹੈ ਓਬਵੀਅਸਲੀ ਵੇਖਨੇ ਹਾਂ ਜੀ ਬਿਲਕੁਲ ਅੱਜ 2 ਮਾਰਚ ਹੈ ਔਰ ਹਮਾਰਾ ਕੌਮੀ ਹੀਰੋ ਸ਼ਬਾਜ਼ ਭੱਟੀ ਜਿਸਕੋ ਆਜ ਕੇ ਦਿਨ ਜੋ ਹੈ ਸਿਰਫ ਇਸ ਲਈ ਖਾਮੋਸ਼ ਕਰਵਾ ਦਿਆ ਗਿਆ ਉਸਕੋ ਕਤਲ ਕਰ ਦਿਆ ਗਿਆ ਉਸਕੋ ਸ਼ਹੀਦ ਕਰ ਦਿਆ ਗਿਆ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਿ ਉਸਨੇ ਗੈਰ ਮੁਸਲਿਮ ਪਾਕਿਸਤਾਨੀਓ ਕੀ ਆਵਾਜ਼ ਬਣਾ ਥਾ ਵੋ ਉਸਨੇ ਉਨਕੇ ਹਕੂਕ ਉਨਕੋ ਹਕੂਕ ਦਿਲਾਨੇ ਕੇ ਲੀਏ ਉਸਨੇ ਆਵਾਜ਼ ਉਠਾਈ ਥੀ ਸਿਰਫ ਸ਼ਬਾਜ਼ ਭੱਟੀ ਹੀ ਨਹੀਂ ਹਮਾਰੇ ਬਹੁਤ ਸੇ ਐਸੇ ਸ਼ਹਦਾ ਜਿਨ ਜੋ ਆਜ ਤੱਕ ਜੋ ਹੈ ਨਾ ਵੋ ਹੱਕ ਤਲਫੀ ਕਾ ਜੋ ਹੈ ਵੋ ਸਾਹਮਣਾ ਕਰ ਰਹੇ ਹੈ ਜਿਸਮੇ ਅਭੀ ਰੀਸੈਂਟਲੀ ਜੋ ਹਮਨੇ 2018 ਮੇਂ ਇੱਕ ਆਵਾਜ਼ ਉਠਾਈ ਥੀ ਕਿ ਹਮਾਰੇ ਸ਼ਹਦਾ ਕੋ ਜੋ ਹੈ ਵੋ ਸਿਵਲ ਆਜ਼ਾਦ ਮਿਲਨੇ ਚਾਹੀਏ تو اس میں خداوند نے ہمیں سرفرازی دی اور ہم یعنی اس قابل ہوئے کہ ہم نے اقبال مسیح وہ 12-13 سالہ بچہ جس کو 1993 میں جو ہے وہ قتل کر دیا گیا شہید کر دیا گیا کہ وہ ان بچوں کی آواز بنا تھا جن سے جبری مشقت لی جاتی تھی تو اس کے لیے حکومت پاکستان نے جو ہے اس دفعہ 23 مارچ کو تمغہ شجاعت کا جو ہے اعلان کیا اور اس کے بھائیوں کو جو ہے تمغہ شجاعت دیا جائے گا 23 مارچ کو ایوان صدر میں ہونے والی ایک تقریب میں اس کے علاوہ جو ہے آکاش بشیر اور گلزار بھٹی جو کوئٹہ میں جس نے چرچ بم بلاسٹ میں دہشت گردوں کو روکا عبید اس کی مسز کے لیے بھی ہم آواز اٹھا رہے ہیں تو اس کے علاوہ پرویز مسیح جو اسلامک یونیورسٹی میں جس نے یعنی خودکش بمبار کو روک کر سینکڑوں طلبہ و طلبات کی جان بچائی تھی تو ہمارا یعنی مشن ہمارا جو ایم ہے مقصد ہے ہمارا مقصد جو ہے وہ یہی ہے کہ اپنے ان شہدا کو ہم وہ پہچان دلائیں وہ حق ان کا دلائیں جو جس حق سے کئی سالوں سے یہ محروم ہے تو میں آج کے دن شہباز بھٹی کی جو برسی ہے اس کے اوپر میں اس کو خراج تحسین پیش کرتا ہوں اور اس کی جو فیملی ہے اس کو بھی جو ہے اس کے ساتھ دکھ کا افسوس کا اظہار کرتا ہوں گو کہ ہمارے کلام مقدس میں یہ لکھا ہے کہ مرنا جو ہے وہ بھی ہمارے لیے نفع ہے تو میں یہ سمجھتا ہوں کہ شہباز بھٹی کی جو قربانی ہے اس کا دیا ہوا بہت سے ایسے کام جو اس نے کیے وہ آج بھی ہمارے آنے والی نسلوں تک جو ہے اس سے استفادہ حاصل کریں گے جس میں 5% جاب کوٹا بھی ہے جس میں سینٹ کی نشستیں بھی ہیں اور بہت سے ایسی چیزیں ہیں جو اس کے دور میں ہوئیں اور اس کے بعد آج تک ہم نے نہیں دیکھا کہ کوئی ایسا کام ہوا ہو لیکن پھر بھی میں پر امید ہوں کہ ہمارے جو نمائندگان جو اسمبلیوں میں بیٹھتے ہیں خدا کرے کہ وہ بھی شہباز بھٹی کے نقش قدم پہ چلتے ہوئے اپنے جو غیر مسلم پاکستانی ہیں ان کے لیے کام کریں ان کو اسی طرح کی حقوق دلانے میں اپنا کردار ادا کریں بہت بہت شکریہ خداوند آپ سب کے ساتھ ہو اور رواداری تحریک نے اور سیمسن سلامت صاحب دی جڑی ایک جماعت ہے انہوں نے انہوں واسطے ایک خاص پروگرام اج لاہور دے جڑا ہے وہ کیتا ہے وہ تسی دیکھو 2 مارچ ہے جو پاکستان کی تاریخ کا ایک سیاہ دن ہے جس دن پاکستان کے ایک سٹنگ منسٹر جن کا تعلق مسیحی برادری سے تھا جناب شہباز بھٹی کو انتہا پسند دہشت گردوں نے ایک صبح اسلام آباد میں قتل کر دیا مذمت بہت چھوٹا لفظ ہے کیونکہ شہباز بھٹی سمیت ہم نے کئی اپنے رہنماؤں کی لاشیں اٹھائی ہیں آج ان کی شہادت کو 11 سال بیت چکے ہیں افسوس کی بات یہ ہے کہ جس جدوجہد کا آغاز شہباز بھٹی نے کیا تھا اور وہ جدوجہد تھی دراصل پاکستان کے کمزور طبقات کے حقوق کی جدوجہد خاص طور پر پاکستان کے پسے ہوئے اقلیتوں کی جدوجہد خواہ وہ توہین مذہب کے قوانین کا غلط استعمال ہو تا
तालीम या रोज़गार के मौक़ों में तासुबात हों या दीगर जो अकलियतों के साथ मज़हब की बुनियाद पर इम्तियाजी सलूक होता है ये मामलात हों। शहबाज भट्टी ने बड़ी जुर्रत और दलेरी के साथ इन कमज़ोर तबकात के हकूक़ की जदोजहद की। अफसोस की बात यह है कि हालात दिन ब दिन बेहतर होने के बजाय ख़राब हो रहे हैं। जहाँ हम शहबाज भट्टी की जदोजहद को सलाम आज पेश करते हैं, हम उनकी बरसी के मौका पर अहद भी करते हैं कि यहाँ जो चारों सूबों से बल्कि गिलगित बल्तिस्तान से भी यहाँ पर जो नौजवान इकट्ठे हुए हैं जिनका ताल्लुक मुख्तलिफ मज़ाहब और मसालक के साथ है, हम ये अहद करते हैं कि शहीद इंसानियत शहबाज भट्टी की तरह हम भी कमज़ोर लोगों के हकूक़ के लिए अपनी जदोजहद जारी रखें। नाज़रीन तुसी मुख्तलिफ जड़े लोग ने दोस्तान दियाँ जड़ियाँ गलां ने तकरीबात ने तुसी उन्हां दा जड़ा मुजाहरा है वह देखा है। मैं तुहानूं दसना चाहना कि यह सारिया चीज़ा सिर्फ इस करके की जा रही और तुहाडे नाल अज दी गल जड़ी है वह शहबाज भट्टी के मुतलक सिर्फ इस करके की गई है कि शहबाज भट्टी जड़ा कि मतलब 9 सितंबर 1968 लाहौर पैदा होया सी और इस्लामाबाद 2 मार्च 2011 शहीद कर दिता गया सी। शहीद कभी मरते नहीं जे कौम उन्होंने याद रखन, तो कोई भी शहीद जिंदा नहीं रह सकता जे उदन दी कौम उन्होंने भुला दे। जिन्ना काम शहबाज भट्टी और बाकी शहीदों का सी उन्होंने अपना जान दे के ते बाजी सिर करन दी कोशिश की। पंजाबी कहते हैं ना कि सुरमे का काम है सिर दे देना, बाजी जिते ना जिते। सो बाजी जीती है कि नहीं जीती इस गल ना कोई फर्क नहीं पैंदा, लेकिन शहबाज भट्टी ने अपनी जान दिती। अज जदों यौमे शहादत है असी अगर जिंदा कौम हाँ तो अपने शहीदों नूं याद रखिए और अपने जिहड़े जिंदा ने लीडर्स जिहड़े साडे आवाज़ ने अज्ज ने असी उन्हां दी कदर करना सीखीए। अज दी गल नूं इत्थे मुकाने, रब रखा।